ਖੰਘ ਦੀ ਜ਼ਰੂਰਤ ਪੈਂਦੀ ਸੀ, ਖਾਂਸੀ ਦੀ, ਪਰ ਆਟੋਮੈਟਿਕਲੀ ਮਾੜੀ ਜਿਹੀ ਵੀ ਖੰਘ ਕਰਦਾ ਸੀ ਨਾਲ ਹੀ ਬਲਗਮ ਸਾਰੀ ਬਾਹਰ ਨਿਕਲਦੀ ਸੀਗੀ। ਮਤਲਬ ਕਿ ਮੇਰੇ ਕਿਤੇ ਜ਼ੋਰ ਨਹੀਂ ਲੱਗਦਾ। ਦੂਸਰੀ ਗੱਲ ਮੈਨੂੰ ਇੱਦਾਂ ਲੱਗਦਾ ਕਿ ਮੈਨੂੰ ਸਾਹ ਦੀ ਪ੍ਰੋਬਲਮ ਨਾ ਸਟਾਰਟ ਹੋ ਜਾਏ, ਤੇ ਹੌਲੀ ਹੌਲੀ ਮੈਨੂੰ ਸਾਹ ਦੀ ਪ੍ਰੋਬਲਮ ਤੋਂ ਵੀ ਛੁਟਕਾਰਾ ਮਿਲੇ ਕਿ ਮੈਨੂੰ ਡਰ ਲੱਗਦਾ ਕਿ ਕਿਤੇ ਹੋ ਨਾ ਜਾਵੇ, ਪਰ ਬਲਗਮ ਮੇਰੀ ਇੱਕਦਮ ਸਾਫ਼ ਹੋ ਗਈ। ਅੱਜ ਮੈਨੂੰ ਕੋਈ ਦਿੱਕਤ ਨਹੀਂ ਇਸ ਪ੍ਰੋਡਕਟ ਨਾਲ। ਥੈਂਕ ਯੂ। ਤੇ ਦੂਸਰੀ ਗੱਲ, ਮੇਰੇ ਫਾਦਰ ਸਾਹਿਬ ਆ, ਉਹ ਸਵੇਰੇ 5 ਵਜੇ ਉੱਠਦੇ ਆ ਤੇ ਰਾਤੀ 11-11:30 ਵਜੇ ਸੌਂਦੇ ਆ। ਮੀਨਸ ਕਿ ਉਹ ਰੈਸਟ ਨਹੀਂ ਕਰਦੇ। ਉਹ ਮੇਰੇ ਫਾਦਰ ਸਾਹਿਬ ਵੀ ਇਸ ਪ੍ਰੋਡਕਟ ਨੂੰ ਯੂਜ਼ ਕਰ ਰਹੇ। ਉਹ ਕਹਿੰਦੇ, ਉਹਨਾਂ ਨੇ ਖੁਦ ਮੈਨੂੰ ਕਿਹਾ ਕਿ ਇਹਨੂੰ ਯੂਜ਼ ਕਰਨ ਦੇ ਨਾਲ ਥਕਾਵਟ ਹੀ ਨਹੀਂ ਮਹਿਸੂਸ ਹੁੰਦੀ। ਐਨਰਜੈਟਿਕ